Bismillah ar-Rahman ar-Rahim Nasreen mein tera mezban Amanat Ali Sabar apne zari channel to tainu khush amdeed aakhna dosto aaj vi jehdi assi tade waste malumati video leke tadi khidmat ch hazir hoye haan oh vi ek lehsan di bimari de mutalliq hai ਇਹ ਲੈਸਨ ਦੀ ਬਿਮਾਰੀ ਲੈਸਨ ਦੀ ਕੁੰਗੀ ਦੀ ਬਿਮਾਰੀ ਹੈ ਔਰ ਇਹਨੂੰ ਇੰਗਲਿਸ਼ ਦੇ ਵਿੱਚ ਰਸਟ ਆਫ ਗਾਰਲਿਕ ਵੀ ਕਿਹਾ ਜਾਂਦਾ ਹੈ ਇਹ ਦੋਸਤੋ ਇੱਕ ਬਿਮਾਰੀ ਜਿਹੜੀ ਹੈ ਇਹ ਵੀ ਜਿਸ ਵਕਤ ਤੁਹਾਡੀ ਫਸਲ ਤੇ ਲੱਗ ਜਾਂਦੀ ਹੈ ਬੁਰੀ ਤਰ੍ਹਾਂ ਤੁਹਾਡੀ ਫਸਲ ਨੂੰ ਮੁਤਾਸਰ ਕਰਦੀ ਹੈ ਤੁਹਾਡੀ ਪੈਦਾਵਾਰ 'ਚ ਇੱਕ ਕਮੀ ਕਰਨ ਦਾ ਬਾਇਸ ਬਣਦੀ ਹੈ ਤੇ ਇਹ ਤੁਹਾਡੇ ਜ਼ਿਹਨ 'ਚ ਹੋਣਾ ਚਾਹੀਦਾ ਕਿ ਆਪਣੀ ਲੈਸਨ ਦੀ ਅਗਰ ਤੁਹਾਡੀ ਫਸਲ ਤੇ ਇਹ ਬਿਮਾਰੀ ਦਾ ਅਟੈਕ ਹੈ ਤੇ ਦੋਸਤੋ ਉਹਨੂੰ ਫੌਰੀ ਤੌਰ ਤੇ ਉਹਦਾ ਤਦਾਰਕ ਕੀਤਾ ਜਾਏ ਇਹਦੀਆਂ ਕੁਝ ਇਹਦੀ ਮਾਲੂਮਾਤ ਇਹਦੇ ਬਾਰੇ 'ਚ ਕੁਝ ਮਾਲੂਮਾਤ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਇਸ ਤੋਂ ਪਹਿਲੇ ਜਿਹੜੇ ਦੋਸਤ ਸਾਡੇ ਚੈਨਲ ਤੇ ਨਵੇਂ ਆਏ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਾਈਕ ਕਰਨ ਸ਼ੇਅਰ ਕਰਨ ਔਰ ਬੈਲ ਆਈਕਨ ਨੂੰ ਜ਼ਰੂਰ ਬਟਾਣਾ ਦਬਾਉਣਾ ਤਾਂ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀ ਜਿਹੜੀ ਮਾਲੂਮਾਤ ਅਸੀਂ ਵੀਡੀਓ ਤੁਹਾਡੀ ਇਨਫੋਰਮੇਸ਼ਨ ਵਾਸਤੇ ਬਣਾਉਂਦੇ ਹਾਂ ਉਹ ਤੁਹਾਨੂੰ ਬਰ ਵਕਤ ਦੋਸਤੋ ਮਿਲਦੀਆਂ ਰਹਿਣ ਤੇ ਆਓ ਅਸੀਂ ਆਪਣੀ ਵੀਡੀਓ ਦੀ ਤਰਫ ਜਾਂਦੇ ਹਾਂ ਦੋਸਤੋ ਇਹ ਜਿਹੜੀ ਬਿਮਾਰੀ ਇਹਦੇ ਵਿੱਚ ਕੁਝ ਇਹਦੀਆਂ ਅਲਾਮਤਾਂ ਇਸ ਤਰ੍ਹਾਂ ਹੁੰਦੀਆਂ ਨੇ ਕਿ ਜਿਸ ਵਕਤ ਤੁਹਾਡੀ ਫਸਲ ਪੌਦਾ ਜਿਹੜਾ ਉਹਦੇ ਜਿਹੜੇ ਪੱਤੇ ਹੁੰਦੇ ਨੇ ਉਹਦੇ ਇਨਸਾਈਡਰ ਔਰ ਆਊਟਸਾਈਡਰ ਯਾਨੀ ਪੱਤੇ ਦੇ ਅੰਦਰੂਨੀ ਸਾਈਡ ਤੇ ਵੀ ਔਰ ਬੈਰੂਨੀ ਸਾਈਡ ਤੇ ਵੀ ਔਰੇਂਜ ਕਲਰ ਦੇ ਯਾਨੀ ਕਿ ਮਾਲਟਾ ਕਲਰ ਦੇ ਕਹਿ ਲਵੋ ਇਹ ਛੋਟੇ ਛੋਟੇ ਧੱਬੇ ਬਣ ਜਾਂਦੇ ਨੇ ਜਿਹੜੇ ਧੱਬੇ ਬਾਅਦ 'ਚ ਇਹ ਯਾਨੀ ਕਿ ਪੱਕ ਕੇ ਜਿਵੇਂ ਜਿਵੇਂ ਵੱਧਦੇ ਨੇ ਜਿਵੇਂ ਜਿਵੇਂ ਮੈਚੋਰ ਹੁੰਦੇ ਨੇ ਉਹ ਸੁਰਖੀ ਮਾਇਲ ਹੋ ਜਾਂਦੇ ਨੇ ਫਟ ਜਾਂਦੇ ਨੇ ਔਰ ਪੱਤਿਆਂ ਦੇ ਉੱਤੇ ਤੁਹਾਨੂੰ ਔਰੇਂਜ ਕਲਰ ਦਾ ਹੀ ਇੱਕ ਸਫੂਫ ਯਾਨੀ ਕਿ ਔਰੇਂਜ ਕਲਰ ਦਾ ਇੱਕ ਸਫੂਫ ਮਿਲੇਗਾ ਤੇ ਜਿਸ ਵਕਤ ਦੋਸਤੋ ਇਹ ਸਫੂਫ ਮਿਲੇ ਸਮਝ ਲਓ ਕਿ ਇਹਦੇ ਉੱਤੇ ਕੁੰਗੀ ਦਾ ਹਮਲਾ ਯਾਨੀ ਕਿ ਲਹਿਸਨ ਦੀ ਇੱਕ ਬਿਮਾਰੀ ਜਿਹੜੀ ਕੁੰਗੀ ਹੈ ਉਹਦਾ ਇਹ ਹਮਲਾ ਹੋ ਚੁੱਕਿਆ ਇਹ ਉਹਦੀਆਂ ਅਲਾਮਾਤਾਂ ਨੇ ਯਾਨੀ ਔਰੇਂਜ ਕਲਰ ਦਾ ਸਫੂਫ ਮਿਲੇਗਾ ਔਰ ਔਰੇਂਜ ਕਲਰ ਦੇ ਉਹਦੇ 'ਤੇ ਧੱਬੇ ਹੋਣਗੇ ਜਿਵੇਂ ਜਿਵੇਂ ਵਧਣਗੇ ਇਹ ਜ਼ਿਹਨ 'ਚ ਰੱਖ ਲਓ ਇਹ ਅਲਾਮਾਤਾਂ ਨੇ ਔਰ ਇਹ ਦੋਸਤੋ ਬਿਮਾਰੀ ਦੇ ਜ਼ਿਆਦਾਤਰ ਚਾਂਸਿਸ ਜਿਹੜੇ ਇਹ ਵੀ ਨਮੀ ਨਾਲ ਇਹਦਾ ਤਲਕ ਹੈ ਔਰ ਜਿਸ ਵਕਤ ਸਾਡੇ ਯਾਨੀ ਕਿ ਟੈਂਪਰੇਚਰ ਮਸਲ ਇਹ ਜ਼ਿਆਦਾਤਰ ਬਿਮਾਰੀ ਆਉਂਦੀ ਜੇ ਫਰਵਰੀ ਮਾਰਚ ਦੇ ਮਹੀਨੇ 'ਚ ਜਨਵਰੀ 'ਚ ਵੀ ਮੇ ਬੀ ਆ ਸਕਦੀ ਹੈ ਇਹ ਉਹ ਮਹੀਨਾ ਫਰਵਰੀ ਮਾਰਚ ਦਾ ਹੁੰਦਾ ਹੈ ਜਿਸ ਵਕਤ ਤੁਹਾਡੇ ਲੈਸਨ ਥੱਲੇ ਯਾਨੀ ਕਿ ਪੋਥੀਆਂ ਬਣਾਉਣੀਆਂ ਹੁੰਦੀਆਂ ਉਹਨੂੰ ਬਲਬ ਨੂੰ ਮੋਟਿਆਂ ਕਰਨਾ ਹੁੰਦਾ ਹੈ ਇਹ ਉਹਨੂੰ ਉੱਤੋਂ ਤਨੇ ਨੂੰ ਖੁਰਾਕ ਦੇਣੀ ਹੁੰਦੀ ਤਾਂ ਉਸ ਵਕਤ ਇਹ ਕੁੰਗੀ ਦੀ ਬਿਮਾਰੀ ਆ ਟਪਕਦੀ ਹੈ ਔਰ ਉਸ ਦੌਰਾਨ ਤਕਰੀਬਨ ਜਿਹੜਾ ਦਰਜਾ ਹਰਾਰਤ ਜਿਸ ਵਕਤ 20 ਤੋਂ 21 ਸੈਂਟੀਗ੍ਰੇਡ ਦਰਜਾ ਹਰਾਰਤ ਯਾਨੀ ਕਿ ਦਿਨ ਰਾਤ ਤਾਂ ਹੋਏਗਾ ਉਸ ਵਕਤ ਇਹ ਬਿਮਾਰੀ ਜ਼ਿਆਦਾ ਚਾਂਸਿਸ ਲੱਗਣ ਦੇ ਯਾਨੀ ਕਿ ਚਾਂਸਿਸ ਹੁੰਦੇ ਨੇ ਯਾਨੀ ਸ਼ਦੀਦ ਕਿਸਮ ਇਸ ਮੌਸਮ ਜ਼ਿਆਦਾ ਬਿਮਾਰੀ ਹਮਲਾ ਕਰ ਸਕਦੀ ਹੈ ਔਰ ਹਿਊਮਿਡਿਟੀ ਜਿਹੜੀ ਹਵਾ 'ਚ ਯਾਨੀ ਨਮੀ ਦਾ ਤਨਾਸਬ ਹੋਏਗਾ ਉਹ 80% ਤੋਂ ਜ਼ਿਆਦਾ ਹੋਏਗਾ ਦੋਸਤੋ ਇਹ ਜਿਹੜੀ ਇਹਨਾਂ ਜਿਸ ਵਕਤ ਇਹੋ ਜਿਹੀ ਤੁਹਾਡੀ ਇਨਵਾਇਰਮੈਂਟ ਸਿਚੁਏਸ਼ਨ ਹੋਏਗੀ ਮੌਸਮ ਦੀ ਅਤੇ ਇਸ ਬਿਮਾਰੀ ਲੱਗਣ ਦੇ ਜ਼ਿਆਦਾ ਚਾਂਸਿਸ ਹੋਣਗੇ ਇਹਦਾ ਫਿਰ ਦੋਸਤੋ ਤੁਹਾਨੂੰ ਫੰਗਿਸਾਈਡ ਯਾਨੀ ਕਿ ਜਿਹੜੀਆਂ ਫੰਜੀਸਾਈਡ ਸਪਰੇਵਾਂ ਹੈ ਇਹਨਾਂ ਨਾਲ ਰੁਝਾਨ ਕਰਨਾ ਪੈਂਦਾ ਅਗਰ ਤੁਸੀਂ ਬਰ ਵਕਤ ਉਹਦਾ ਆਪਾਂ ਨਹੀਂ ਕਰਦੇ ਤਾਂ ਫਿਰ ਦੋਸਤੋ ਤੁਹਾਡੀ ਜਿਹੜੀ ਫਸਲ ਹੈ ਨਾ ਇੱਕ ਕਿਸਮ ਦੀ ਆਖਰੀ ਮਰਹਲ 'ਤੇ ਪਹੁੰਚੀ ਹੁੰਦੀ ਹੈ ਉਹਦੇ ਥੱਲੇ ਜਿਹੜੀਆਂ ਪੋਥੀਆਂ ਉਹਨਾਂ ਦਾ ਸਾਈਜ਼ ਛੋਟਾ ਹੋ ਜਾਂਦਾ ਬਲਬ ਛੋਟੇ ਹੋ ਜਾਂਦੇ ਮਤਲੂਬਾ ਹਦਫ ਜਿਹੜਾ ਉਹ ਪੈਦਾਵਾਰ ਹਾਸਲ ਨਹੀਂ ਹੁੰਦੀ ਅਤੇ ਫਿਰ ਦੋਸਤੋ ਤੁਹਾਨੂੰ ਉਹਦੇ ਵਾਸਤੇ ਯਾਨੀ ਕਿ ਫੰਜੀਸਾਈਡ ਸਪਰੇਵਾਂ ਲਿਜਾਣਾ ਪੈਂਦਾ ਇਸੇ ਸਿਲਸਿਲੇ 'ਚ ਕੁਛ ਮੈਂ ਤੁਹਾਨੂੰ ਸਪਰੇਵਾਂ ਯਾਨੀ ਤਜਵੀਜ਼ ਕਰਾਂਗਾ ਵੈਸੇ ਤਾਂ ਮਾਰਕੀਟ ਦੇ ਵਿੱਚ ਬਹੁਤ ਮਲਟੀਨੈਸ਼ਨਲ ਕੰਪਨੀਆਂ ਨੇ ਸੰਜਰਟਾ ਨਿਆਸਵੇਰਾ ਬਾਇਰ ਵਗੈਰਾ ਕਿਸੇ ਦਾ ਵੀ ਤੁਸੀਂ ਅੱਛਾ ਜਿਹਾ ਫੰਜੀਸਾਈਡ ਸਪਰੇਅ ਲੈ ਕੇ ਕਰ ਦਿਓ ਜਿਹੜਾ ਤੁਹਾਡੇ ਉੱਥੇ ਨੀਅਰ ਯਾਨੀ ਕਿ ਕਰੀਬ ਜਿਹੜਾ ਤੁਹਾਡੇ ਮਿਲ ਸਕਦਾ ਅਤੇ ਉਹਦੇ ਨਾਲ ਇਹਦਾ ਤਦਾਰਕ ਹੋ ਜਾਏਗਾ ਕੁਛ ਮੈਂ ਸਪਰੇਵਾਂ ਤੁਹਾਨੂੰ ਦੱਸਣਾ ਇਹਦੇ 'ਚ ਇਹ ਜਿਹੜੀਆਂ ਬੜੀਆਂ ਮੁਅੱਸਰ ਨੇ ਜਿਹੜੀਆਂ ਆਮ ਜ਼ਿਮੀਦਾਰ ਲੋਕ ਕਿਸਾਨ ਭਾਈਆਂ ਨੇ ਇਸਤੇਮਾਲ ਕੀਤੀਆਂ ਨੇ ਇਹ ਉਹਨਾਂ ਦੇ ਮੁਸ਼ਾਹਦਾਤ ਉਹਨਾਂ ਦੇ ਤਜਰਬਾਤ ਜਿਹੜੀਆਂ ਉਹਨਾਂ ਦੀਆਂ ਗੱਲਾਂ ਬਾਤਾਂ ਨੇ ਉਹਨਾਂ ਦੇ ਮੁਤਾਬਕ ਇਹ ਨਟੀਵੋ ਇੱਕ ਸਪਰੇਅ ਹੈ ਬਾਇਰ ਗਰੁੱਪ ਦਾ ਦੋਸਤੋ ਇਹਦੇ ਵਿੱਚ ਦੋ ਜ਼ਹਿਰਾਂ ਦਾ ਇੱਕ ਕੰਬੀਨੇਸ਼ਨ ਹੈ ਇਹਦੇ ਵਿੱਚ ਇੱਕ ਦਾ ਟੈਬੋਕਰੋਨਾਜ਼ੋਲ ਪਲੱਸ ਟ੍ਰਾਈ ਫਲੋਕਸੀ ਸਟਰੋਬਨ ਜਿਹੜਾ ਨਾ ਇਹ ਜ਼ਹਿਰ ਹੈ ਇਹ ਦੋ ਕੰਬੀਨੇਸ਼ਨ ਹੈ ਇਹ ਬਹੁਤ ਅੱਛਾ ਜ਼ਹਿਰ ਹੈ ਇਹਦੇ ਵਾਸਤੇ ਵੀ ਇਹ ਮੁਅੱਸਰ ਹੈ ਇਹ ਵੀ ਤੁਸੀਂ ਕਰ ਸਕਦੇ ਹੋ ਅਗਰ ਤੁਹਾਨੂੰ ਦੋਸਤੋ ਇਹ ਨਹੀਂ ਮਿਲਦਾ ਕਲੋਰੋਸਟ੍ਰੋਬਨ ਦਾ ਪੈਸਟੀਸਾਈਡ ਹੈ ਇਹ ਵੀ ਇਹਦੇ 'ਤੇ ਮੁਅੱਸਰ ਕਰਦਾਰ ਅਦਾ ਕਰਦਾ ਔਰ ਤੀਸਰੇ ਨੰਬਰ 'ਤੇ ਦੋਸਤੋ ਇਹਦੇ ਵਿੱਚ ਅਲਟਰਾ ਅਨਵਾਈ ਸਾਇਬਨ ਗਰੁੱਪ ਦਾ ਇਹ ਤੁਸੀਂ 250 ml ਪਰ ਏਕੜ ਅਗਰ ਇਸਤੇਮਾਲ ਕਰ ਦਿੰਦੇ ਹੋ ਤਾਂ ਉਹ ਵੀ ਤੁਹਾਡੇ ਵਾਸਤੇ ਮੁਅੱਸਰ ਕਰਦਾਰ ਅਦਾ ਕਰੇਗਾ ਇਸ ਬਿਮਾਰੀ ਨੂੰ ਰੋਕਣ ਦਾ ਤੀਸਰੇ ਨੰਬਰ ਅੱਗੇ ਦੋਸਤੋ ਅਗਲਾ ਇੱਕ ਜ਼ਹਿਰ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਇਹ ਦੋ ਜ਼ਹਿਰਾਂ ਦਾ ਵੀ ਕੰਬੀਨੇਸ਼ਨ ਹੈ ਸਕੋਰ ਦਾ ਲੈ ਲਓ 50 ml
और प्लस टीलट ए 50 ml लै लो, इन्हां दोनों नूं मिक्स करके एक एकड़ इन्हां दा स्प्रे कर दिओ। इन्हां दे नाल इहदे विच तुसीं मौसर यानी पॉजिटिव रिजल्ट जिहड़े तुहानूं मिलणगे, और जिहड़ी कुंगी दी बीमारी है इहदा तदारक हो जाएगा, और तुहाडा खेत जिहड़ा लशपश करेगा, हरा भरा हो जाएगा। दोस्तो फसल बहुत महंगी है, अपने लहसन जिस वक्त तुसीं लांदे हो बतौरे हफाजत, मैं पिछली वीडियो च भी जिक्र कीता सी, जिस वक्त तुहाडी फसल डेढ़ माह दी हो जाए बस दसंबर ते जाके किसी नूं पुछे दस्से तो बगैर तुसीं कोई फंजीसाइड स्प्रे कर देना, ये गल जेन च पल्ले बन लेनी है। ये करनो नहीं भुलना, 1000 का आवे, 1500 का आवे, 7 साढ़े 700 का आवे, जिन्ने का भी आवे, एक एक खेत लई एक एकड़ लई काफ़ी है, यदा तुसीं स्प्रे कर दोगे। उहदे नाल दोस्तों ये होएगा जिस वक्त ये महीने आउणगे नमी वाले, तो इस बीमारी के लगन के चांसिस घट होणगे कुंगी दे। और अगर फर्ज करो तुहाडे लहसन के पौद्यां दे पत्तियां दे इहदियां अलामात ज़ाहर भी हुंदियां ने, तो फिर उन्ना ये शदीद किस्म का हमला नहीं कर सकेगी जिन्ना इन्हें पहले करना सी। ये दोस्तों तुहाडे नाल मैं मालूमात सांझी की, उम्मीद है कि तुसीं इहदे ते अमल करके अपनी यानी कि फसल नूं, अपने लहसन की फसल नूं इन्हां बीमारियों तो बचाओगे, और अपने पौद्यां दी सेहत नूं बरकरार रखोगे, पौद्यां दी सेहत ग्रोथ बरकरार रहेगी, तो तुहाडी पैदावार ज़्यादा आने दे विच चांसिस होंगे। इन्हां गल्लां बातां नाल अपने मेज़बान अमानत अली नूं इजाज़त दिओ। अल्लाह हाफिज़।